ਸਾਰਾ ਪਿੰਡ ਲੈ ਆਇਆ ਆ ਕੱਲਾ ਖਲੋਤਾ ਹੀ ਹੋ ਖੁਦਾ ਦਾ ਵਾਸਤਾ ਇੱਕ ਵਾਰੀ ਮੈਨੂੰ ਮਾਫੀ ਦੇ ਦਿਓ ਮੈਂ ਨਹੀਂ ਜੇ ਮੁੜ ਕੇ ਖੇਲਦਾ ਕਿ ਨਹੀਂ ਮੈਂ ਮਾਫੀ ਦੇਈ ਮਾਫੀ ਵਾਲਾ ਮੈਂ ਵਰਕਾ ਹੀ ਪਾੜਤਾ ਆ ਨਸਰੀਨ ਕੀ ਹਾਲ ਹੈ ਕਿੱਥੋਂ ਆਇਆ ਰਸਤਾਨਾ ਉਹਦਾ ਨਾਮ ਬੱਚੀ ਜਾ ਫੇਰ ਬੱਜੀ ਆ ਹੁਣ ਤੇਰਾ ਬੰਦਾ ਇੱਥੇ ਫੜ ਲਿਆ ਸੀ ਆ ਝੋਲੀ ਭਰ ਕੇ ਅਮਰੂਦਾਂ ਦੀ ਲੈ ਕੇ ਚੱਲਾ ਸੀ ਇਹਦਾ ਹੁਣ ਕੀ ਤੇ ਕਰੀਏ ਦੱਸੋ